ਤੁਸੀਂ ਦੇਖ ਰਹੇ ਹੋ ਇਨਸਾਫ ਟੀਵੀ ਤੇ ਮੈਂ ਹਾਂ ਤੁਹਾਡਾ ਦੀਪਕ ਤੇ ਪੇਸ਼ਾਂ ਚ ਗੁਰਦਾਸਪੁਰ ਤੋਂ ਸਭ ਤੋਂ ਵੱਡੀ ਖਬਰ ਲੈ ਕੇ ਜਿੱਥੇ ਕਰੋਨਾ ਵਾਇਰਸ ਮਹਾਮਾਰੀ ਦੇ ਚਲਦਿਆਂ ਪੂਰੇ ਸੰਸਾਰ ਨੂੰ ਜਕੜਿਆ ਹੋਇਆ ਹੈ ਉੱਥੇ ਹੀ ਕਲਫੂ ਦੇ ਦੌਰਾਨ ਮਜਬੂਰ ਵਸ ਲੋਕ ਆਪਣੇ ਘਰਾਂ ਵਿੱਚ ਬੰਦ ਕੈਦ ਹੋ ਕੇ ਬੈਠੇ ਹਨ ਜਿੱਥੇ ਉਹਨਾਂ ਨੂੰ ਜ਼ਰੂਰਤਮੰਦ ਵਸਤਾਂ ਨਹੀਂ ਪਹੁੰਚ ਰਹੀਆਂ ਉੱਥੇ ਹੀ ਗੁਰਦਾਸਪੁਰ ਅਤੇ ਪੰਜਾਬ ਐਸਐਸ ਬੋਰਡ ਦੇ ਚੇਅਰਮੈਨ ਰਮਨ ਬਹਿਲ ਮਸੀਹਾ ਬਣ ਕੇ ਸਾਹਮਣੇ ਆਏ ਹਨ ਅਤੇ 300 ਬੋਰੀ ਅੱਜ ਰਾਸ਼ਨ ਦੇ ਭਰ ਕੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਨੂੰ ਵਿਤਰਿਤ ਕੀਤੇ ਹਨ ਜਿਸ ਤੋਂ ਬਾਅਦ ਡਿਪਟੀ ਕਮਿਸ਼ਨਰ ਦੁਆਰਾ ਉਹਨਾਂ ਜ਼ਰੂਰਤਮੰਦ ਲੋਕਾਂ ਤੱਕ ਉਹ ਰਾਸ਼ਨ ਪਹੁੰਚਾਇਆ ਗਿਆ ਅਤੇ ਇਹ ਭਰੋਸਾ ਦਿੱਤਾ ਗਿਆ ਕਿ ਕਿਸੇ ਨੂੰ ਵੀ ਡਿਸਟ੍ਰਿਕਟ ਦੇ ਵਿੱਚ ਜਾਂ ਗੁਰਦਾਸਪੁਰ ਜ਼ਿਲ੍ਹੇ ਦੇ ਅੰਦਰ ਰਾਸ਼ਨ ਤੋਂ ਬਗੈਰ ਨਹੀਂ ਰਹਿਣ ਦਿੱਤਾ ਜਾਵੇਗਾ ਜਿਸ ਤੋਂ ਬਾਅਦ ਰਮਨ ਬਹਿਲ ਨੇ ਵੀ ਭਰੋਸਾ ਦਿੱਤਾ ਕਿ ਆਉਣ ਵਾਲੇ ਸਮੇਂ ਵਿੱਚ ਉਹ ਇਸ ਤਰ੍ਹਾਂ ਹੀ ਹਲ ਸਹਾਇਤਾ ਕਰਦੇ ਨਜ਼ਰ ਆਉਣਗੇ ਦੇਖੋ ਸਾਡੇ ਬਿਊਰੋ ਦੀਪਕ ਸੈਣ ਦੀ ਵਿਸ਼ੇਸ਼ ਰਿਪੋਰਟ ਜਿਸ ਵਿੱਚ ਐਸਐਸ ਬੋਰਡ ਦੇ ਚੇਅਰਮੈਨ ਰਮਨ ਬਹਿਲ ਵੱਲੋਂ ਡਿਪਟੀ ਕਮਿਸ਼ਨਰ ਗੁਰਦਾਸਪੁਰ ਅਤੇ ਐਸਡੀਐਮ ਨੂੰ ਜਦ ਰਾਸ਼ਨ ਵਿਤਰਿਤ ਕੀਤਾ ਗਿਆ ਤਾਂ ਉਸ ਤੋਂ ਬਾਅਦ ਉਹਨਾਂ ਦਾ ਕੀ ਕਹਿਣਾ ਸੀ ਜਿੱਥੇ ਇੱਕ ਤਰਫ ਕਰੋਨਾ ਵਾਇਰਸ ਨੇ ਪੂਰੀ ਦੁਨੀਆ ਦੇ ਵਿੱਚ ਆਪਣਾ ਕਹਿਰ ਪਾਇਆ ਹੋਇਆ ਹੈ ਉੱਥੇ ਕੁਛ ਉਹ ਵੀ ਲੋਕ ਰੱਬ ਦਾ ਰੂਪ ਬਣ ਕੇ ਸਾਹਮਣੇ ਆ ਰਹੇ ਹਨ ਜੋ ਉਹਨਾਂ ਮਜਬੂਰ ਲੋਕਾਂ ਦੇ ਲਈ ਹਰ ਤਰ੍ਹਾਂ ਦੀ ਸੰਭਵ ਸਹਾਇਤਾ ਦੇਣ ਲਈ ਪਹੁੰਚ ਰਹੇ ਹਨ ਜੀ ਹਾਂ ਅਸੀਂ ਗੱਲ ਕਰ ਰਹੇ ਹਾਂ ਐਸਐਸ ਬੋਰਡ ਪੰਜਾਬ ਦੇ ਚੇਅਰਮੈਨ ਰਮਨ ਬਹਿਲ ਦੀ ਜਿਨ੍ਹਾਂ ਨੇ ਉਹਨਾਂ ਬੇਸਹਾਰਾ ਮਜਬੂਰ ਲੋਕਾਂ ਦੀ ਬਾਂਹ ਫੜੀ ਹੈ ਜੋ ਘਰਾਂ ਵਿੱਚ ਇਸ ਵੇਲੇ ਮਜਬੂਰ ਹੋ ਕੇ ਬੈਠੇ ਹਨ ਅਤੇ ਤਿਲ ਜਿਹੜੇ ਆ ਖਾਣ ਨੂੰ ਤਰਸ ਰਹੇ ਹਨ ਲੇਕਿਨ ਇਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਕਿਸੇ ਵੀ ਤੀਕ ਦੀ ਜਿਹੜੀ ਆ ਦਿੱਕਤ ਨਹੀਂ ਆ ਦਿੱਤੀ ਜਾਵੇਗੀ ਅਤੇ ਉਹ ਉਹਨਾਂ ਲੋਕਾਂ ਦੀ ਸਹਾਇਤਾ ਕਰਨ ਲਈ ਅੱਜ ਡਿਪਟੀ ਕਮਿਸ਼ਨਰ ਗੁਰਦਾਸਪੁਰ ਨੂੰ ਗੱਡੀਆਂ ਦੇ ਵਿੱਚ ਰਾਸ਼ਨ ਭਰ ਕੇ ਦੇਣ ਲਈ ਜਿਹੜਾ ਆ ਪਹੁੰਚੇ ਹਨ ਆਓ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਉਹਨਾਂ ਦਾ ਇਸ ਦੇ ਉੱਪਰ ਕੀ ਕਹਿਣਾ ਹੈ ਹਾਂਜੀ ਰਮਨ ਸਾਹਿਬ ਨਮਸਕਾਰ ਜੀ ਅੱਜ ਬਹੁਤ ਔਖਾ ਸਮਾਂ ਸਾਡੇ ਸਮਾਜ ਦੇ ਉੱਪਰ ਬੀਤ ਰਿਹਾ ਕਰੋਨਾ ਵਾਇਰਸ ਜਿਹਦਾ ਲੋਕ ਅੱਜ ਸਿਰਫ ਸੂਬਾ ਮੁਲਕ ਸ਼ਰਧਾ ਤੱਕ ਨਾ ਰਹਿ ਕੇ ਸਾਰੀ ਦੁਨੀਆ ਦੇ ਵਿੱਚ ਫੈਲਿਆ ਅੱਜ ਇਸ ਮੁਸ਼ਕਿਲ ਘੜੀ ਦੇ ਵਿੱਚ ਅਸੀਂ ਕੁਝ ਸਾਥੀਆਂ ਨੇ ਮਿਲ ਕੇ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਅੱਜ 300 ਕਿੱਟਾਂ ਤਿਆਰ ਕੀਤੀਆਂ ਨੇ ਔਰ ਇਹਦੇ ਵਿੱਚ ਜਿਹੜਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਆਈਟਮ ਦੱਸੀਆਂ ਗਈਆਂ ਸੀ ਜਿਹਦੇ ਵਿੱਚ ਆਟਾ ਚੀਨੀ ਦੋ ਤਰ੍ਹਾਂ ਦੀਆਂ ਦਾਲਾਂ ਨੇ ਘੀ ਹੈ ਨਮਕ ਹੈ ਮਸਾਲਾ ਹੈ ਚਾਹ ਇਹ ਸਾਰੇ ਇਕੱਠੀਆਂ ਕਰਕੇ 300 ਕਿੱਟਾਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਅਸੀਂ ਹੈਂਡਓਵਰ ਕਰ ਰਹੇ ਹਾਂ ਇਸ ਮਕਸਦ ਦੇ ਨਾਲ ਕਿ ਅੱਜ ਸਮਾਜ ਦੇ ਵਿੱਚ ਦੋ ਤਰ੍ਹਾਂ ਦੇ ਲੋਕ ਨੇ ਇੱਕ ਸਮਰਥ ਨੇ ਇੱਕ ਅਸਮਰਥ ਨੇ ਅਸੀਂ ਬਹੁਤ ਕੁਝ ਸਮਾਜ ਕੋਲੋਂ ਲਿਆ ਸਾਰੀ ਉਮਰ ਲੈਂਦੇ ਆਏ ਹਾਂ ਅੱਜ ਹਰ ਇੱਕ ਦਾ ਫਰਜ਼ ਬਣਿਆ ਕਿ ਸਮਾਜ ਨੂੰ ਕੁਛ ਨਾ ਕੁਛ ਦੇ ਸਕੀਏ ਔਰ ਖਾਸ ਕਰ ਮੇਰੀ ਅੱਜ ਅਪੀਲ ਆ ਉਹਨਾਂ ਸਮਰਥ ਲੋਕਾਂ ਨੂੰ ਜਿਹੜੇ ਆਰਥਿਕ ਤੌਰ 'ਤੇ ਸਮਰਥ ਨੇ ਉਹ ਅੱਜ ਉਹਨਾਂ ਲੋਕਾਂ ਦੀ ਮਦਦ ਦੇ ਉੱਤੇ ਆਉਣ ਜਿਨ੍ਹਾਂ ਨੂੰ ਉਹ ਇੱਕ ਓਪਰਚੁਨਿਟੀ ਨਹੀਂ ਮਿਲ ਸਕੀ ਸਮਰਥ ਹੋਣ ਦੀ ਅੱਜ ਸਾਨੂੰ ਸਾਰਿਆਂ ਨੂੰ ਇਸ ਪ੍ਰਕੋਪ ਨੇ ਇਸ ਤ੍ਰਾਸਦੀ ਨੇ ਇੱਕ ਗੱਲ ਸਮਝਾਤੀ ਆ ਕਿ ਅਸੀਂ ਇਕੱਠੇ ਕਿਵੇਂ ਰਹਿਣਾ ਅੱਜ ਅਸੀਂ ਹਰ ਚੀਜ਼ ਨੂੰ ਪਿੱਛੇ ਪਾ ਕੇ ਆਪਾਂ ਕੋਸ਼ਿਸ਼ ਕਰੀਏ ਕਿ ਕੋਈ ਐਸਾ ਇਨਸਾਨ ਹਰ ਬੰਦਾ ਆਪਣੇ ਘਰ ਦਾ ਗੁਆਂਢੀ ਵੇਖੇ ਕਿ ਭੁੱਖਾ ਨਾ ਸੋਵੇ ਕਿਸੇ ਨੂੰ ਮੈਡੀਸਨ ਦੀ ਲੋੜ ਆ ਜਿਸ ਤਰੀਕੇ ਦੀ ਅਸੀਂ ਮਦਦ ਕਰ ਸਕਦੇ ਹਾਂ ਉਹ ਸਾਨੂੰ ਬਹੁਤ ਜ਼ਰੂਰੀ ਹੈ ਉਹ ਮਦਦ ਜਿਹੜੀ ਆ ਕਰਨੀ ਚਾਹੀਦੀ ਆ ਔਰ ਮੈਂ ਅੱਜ ਇੱਕ ਅਪੀਲ ਵੀ ਕਰਾਂਗਾ ਸਾਰੀ ਐਨ ਜੀ ਓਜ਼ ਨੂੰ ਔਰ ਸਾਰੇ ਉਹ ਸਮਰਥ ਲੋਕ ਜਿਨ੍ਹਾਂ ਨੂੰ ਈਸ਼ਵਰ ਨੇ ਅੱਜ ਸਮਰਥ ਬਣਾਇਆ ਜਿੱਥੇ ਉਹ ਆਪਣੇ ਪਰਿਵਾਰ ਨੂੰ ਰੋਟੀ ਖਵਾ ਸਕਦੇ ਨੇ ਅੱਜ ਆਪ ਉੱਠ ਕੇ ਉਹਨਾਂ ਲੋਕਾਂ ਦੀ ਮਦਦ ਕਰਨ ਜਿਹੜੇ ਇਕਨੋਮਿਕਲੀ ਵੀਕ ਨੇ ਖਾਸ ਕਰ ਉਹ ਐਸੀ ਸਮਾਜ ਦਾ ਹਿੱਸਾ ਜਿਨ੍ਹਾਂ ਨੇ ਆਪ ਮਿਹਨਤ ਕਰਕੇ ਸ਼ਾਮ ਨੂੰ ਰੋਟੀ ਕਮਾਉਣੀ ਸੀ ਔਰ ਅੱਜ ਇਸ ਲੋਕਡਾਊਨ ਦੇ ਵਿੱਚ ਉਹ ਘਰਾਂ 'ਚ ਬੈਠੇ ਨੇ ਅੱਜ ਆਹ ਉੱਠੀਏ ਇਸ ਤੋਂ ਵੱਡੀ ਭਗਤੀ ਇਸ ਤੋਂ ਵੱਡਾ ਪਾਠ ਇਸ ਤੋਂ ਵੱਡੀ ਹੋਰ ਕੋਈ ਦਇਆ ਭਾਵਨਾ ਹੋ ਨਹੀਂ ਸਕਦੀ ਅੱਜ ਇਹ ਜੇ ਅਸੀਂ ਇਸ ਹਾਲਾਤਾਂ ਨੂੰ ਸੰਭਾਲ ਜਾਵਾਂਗੇ ਤਾਂ ਮੈਂ ਸਮਝਦਾ ਵੀ ਅੱਗੇ ਹਾਲਾਤ ਜਿਹੜੇ ਨੇ ਠੀਕ ਰਹਿਣਗੇ ਕਿਤੇ ਕਈ ਵਾਰੀ ਇਹੋ ਜਿਹਾ ਵੀ ਡਰ ਰਹਿੰਦਾ ਜਿਸ ਵਕਤ ਇਹੋ ਜਿਹਾ ਲੋਕਡਾਊਨ ਹੋਵੇ ਭੁੱਖਮਰੀ ਦੇ ਵਿੱਚ ਕਈ ਲੋਕ ਬਾਹਰ ਵੀ ਆ ਸਕਦੇ ਨੇ ਸਾਨੂੰ ਅੱਜ ਖੜਨ ਦੀ ਲੋੜ ਆ ਉਹਨਾਂ ਨੂੰ ਸਹਾਰਾ ਦੇਣ ਦੀ ਲੋੜ ਹੈ ਮੇਰੀ ਅਪੀਲ ਹੈ ਕਿ ਅੱਜ ਆਓ ਜਿੱਥੇ ਜਿੱਥੇ ਕੋਈ ਐਨ ਜੀ ਓ ਬੈਠੀ ਹੈ ਜਿੱਥੇ ਜਿੱਥੇ ਕੋਈ ਠੀਕ ਸੋਚਣ ਵਾਲਾ ਇਨਸਾਨ ਬੈਠਾ ਆਪਣੀਆਂ ਕਮਾਈਆਂ ਦੇ ਵਿੱਚੋਂ ਆਪਾਂ ਹਿੰਮਤ ਕਰਕੇ ਅਤੇ ਇਹਨਾਂ ਨੂੰ ਸਾਰਿਆਂ ਨੂੰ ਮਦਦ ਕਰੀਏ ਇਹ ਛੋਟਾ ਜਿਹਾ ਉਪਰਾਲਾ ਸਾਡੇ ਸਾਥੀ ਨੇ ਖੜੇ ਨੇ ਸਰਦਾਰ ਸੁੱਚਾ ਸਿੰਘ ਮਕਾਨੀ ਜੀ ਨੇ ਜਗਦੀਸ਼ ਸ਼ਰਮਾ ਜੀ ਨੇ ਇਹਨਾਂ ਸਾਰਿਆਂ ਨੇ ਰਾਤ ਬੈਠ ਕੇ ਇਹਦੀ ਸਾਰੀ ਪੈਕਿੰਗ ਕਰਕੇ ਕੀਤੀ ਹੈ ਅਤੇ ਨਾਲ ਸਾਡੀਆਂ ਦੁਆਵਾਂ ਵੀ ਨੇ ਕਿ ਹੇ ਅਕਾਲ ਪੁਰਖ ਕਿਰਪਾ ਕਰੀ ਇਹ ਹਲ ਐਸਾ ਜਿਹਦੇ ਜੀ ਕੋਲ ਜਾਵੇ ਉਹ ਤੰਦਰੁਸਤ ਰਹੇ ਮਜ਼ਬੂਤ ਰਹੇ ਅੱਜ ਇਸ ਮੁਸ਼ਕਿਲ
ਕੜੀ ਦੇ ਵਿੱਚ ਉਸ ਅਕਾਲ ਪੁਰਖ ਨੂੰ ਅਰਦਾਸ ਵੀ ਕਰਦੇ ਹਾਂ ਵੀ ਜੇ ਕੋਈ ਭੁੱਲਾ ਕੋਈ ਸਾਡੇ ਕੋਲ ਗਲਤੀਆਂ ਸਾਡੀ ਜ਼ਿੰਦਗੀਆਂ ਦੇ ਵਿੱਚ ਹੋ ਗਈਆਂ ਹੋਣ ਤਾਂ ਅਕਾਲ ਪੁਰਖ ਮਿਹਰ ਕਰੀ ਅੱਜ ਇਸ ਮਾਨਵਤਾ ਨੂੰ ਬਚਾਉਣ ਦਾ ਸਮੇਂ ਆ ਮਾਨਵਤਾ ਬਚੂਗੀ ਅਤੇ ਸ੍ਰਿਸ਼ਟੀ ਚੱਲੂਗੀ ਇਹਨਾਂ ਸ਼ਬਦਾਂ ਦੇ ਨਾਲ ਮੈਂ ਮਹਿਸੂਸ ਕਰਨਾ ਕਿ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਬਾਖੂਬੀ ਦੇ ਨਾਲ ਇਹਦਾ ਡਿਸਟ੍ਰੀਬਿਊਸ਼ਨ ਦਾ ਕੰਮ ਆ ਫਸਟ ਸਪੋਰਟ ਇਹਨਾਂ ਦੇ ਕੋਲ ਆ ਉਹਦੇ ਨਾਲ ਇਹ ਵਧੀਆ ਤਰੀਕੇ ਦੇ ਨਾਲ ਡਿਸਟ੍ਰੀਬਿਊਟ ਕਰ ਇਹ ਸਨ ਜੋ ਉਹਨਾਂ ਲੋਕਾਂ ਵਾਸਤੇ ਜ਼ਰੂਰਤਮੰਦ ਲੋਕਾਂ ਦੇ ਵਾਸਤੇ ਅੱਗੇ ਆਏ ਹਨ ਹੁਣ ਅਸੀਂ ਗੱਲ ਕਰਾਂਗੇ ਜ਼ਿਲ੍ਹਾ ਮੈਜਿਸਟ੍ਰੇਟ ਨਾਲ ਜੋ ਇਸ ਦੁੱਖ ਦੀ ਘੜੀ ਵਿੱਚ ਇਹਨਾਂ ਨਾਲ ਆਏ ਆ ਅੱਜ ਸਰ ਯਾਰਾ ਬੈਲ ਸਾਹਿਬ ਨੇ ਅੱਜ 300 ਬੋਰੀ ਡੋਨੇਟ ਕੀਤੀ ਹੈ ਕੀ ਕਹਿਣਾ ਇਹਦੇ ਬਾਰੇ ਦੇਖੋ ਜੀ ਮੈਂ ਸਾਰੇ ਸਮਾਜ ਦਾ ਅਤੇ ਖਾਸ ਤੌਰ 'ਤੇ ਬਿਆਨ ਸਾਹਿਬ ਦਾ ਸਾਰਿਆਂ ਦਾ ਧੰਨਵਾਦੀ ਹਾਂ ਹਰ ਬੰਦਾ ਆਪਣਾ ਹਿੱਸਾ ਪਾ ਰਿਹਾ ਆਪਾਂ ਸਾਰਿਆਂ ਨੂੰ ਪਤਾ ਵੀ ਕਰੋਨਾ ਵਾਇਰਸ ਦੀ ਬਿਮਾਰੀ ਹੈ ਇਹ ਬਹੁਤ ਤੇਜ਼ੀ ਨਾਲ ਫੈਲ ਰਹੀ ਹੈ ਔਰ ਇਸ ਵੇਲੇ ਸਭ ਤੋਂ ਪਹਿਲਾਂ ਤਾਂ ਮੈਂ ਇਹੀ ਕਹਿਣਾ ਚਾਹੂੰਗਾ ਕਿ ਆਪਾਂ ਕਿਤੇ ਇਕੱਠੇ ਨਾ ਹੋਈਏ 10 ਬੰਦੇ ਤੋਂ ਵੱਧ ਔਰ ਦੂਜਾ ਜਿਹੜਾ ਰਾਸ਼ਨ ਆ ਰਿਹਾ ਹੈ ਅਸੀਂ ਗਰੀਬ ਲੋਕਾਂ ਤੱਕ ਪਹੁੰਚਾਉਣਾ ਹੈ ਕਈ ਵਾਰੀ ਕੁਛ ਇੱਦਾਂ ਦੇ ਲੋਕ ਵੀ ਹੈਗੇ ਹੈ ਜਿਹੜੇ ਕਹਿੰਦਾ ਬਿਨਾਂ ਵੀ ਫ੍ਰੀ ਰਾਸ਼ਨ ਮਿਲ ਰਿਹਾ ਮੰਗਣ ਦੀ ਕੋਸ਼ਿਸ਼ ਕਰ ਰਹੇ ਨੇ ਇਹ ਰਾਸ਼ਨ ਗਰੀਬ ਲੋਕਾਂ ਲਈ ਹੈ ਸਾਡੇ ਕੋਲ ਜਿਹੜੇ ਅਸੀਂ ਵਟਸਐਪ ਨੰਬਰ ਜਾਰੀ ਕੀਤੇ ਨੇ ਉੱਥੇ ਆਪਣੀ ਮੰਗ ਰੱਖਣ ਉੱਥੇ ਅਸੀਂ ਰਾਸ਼ਨ ਭੇਜਾਂਗੇ ਔਰ ਅਸੀਂ ਹੁਣ ਜੀਓ ਜੀ ਦੇ ਵੀ ਬ੍ਰਿਗੇਡੀਅਰ ਸਾਹਿਬ ਆਏ ਨੇ ਇਹਨਾਂ ਨੇ ਇਹ ਵੀ ਇਹਦੀ ਪੜਤਾਲ ਵੀ ਨਾਲ ਰੱਖਣਗੇ ਤਾਂ ਜਿਹੜਾ ਰਾਸ਼ਨ ਆ ਰਿਹਾ ਉਹਦਾ ਪ੍ਰੋਪਰ ਹਿਸਾਬ ਰਹੇ ਜ਼ਿਲ੍ਹਾ ਦੇ ਮੈਂ 2 ਅਫਸਰ ਲਾਏ ਨੇ ਜਿਹੜਾ ਕਿ ਰਿਕਾਰਡ ਕਰਨਗੇ ਔਰ ਜਿਹੜੇ ਸਾਡੇ ਜੀਓ ਜੀ ਦੇ ਅਫਸਰ ਸਾਹਿਬਾਨ ਨੇ ਉਹ ਨਾਲ ਦੀ ਨਾਲ ਚੈੱਕ ਕਰਨਗੇ ਵੀ ਕੋਈ ਰਾਸ਼ਨ ਦਾ ਇੱਕ ਪੈਕਟ ਵੀ ਕਿਸੇ ਗਲਤ ਬੰਦੇ ਕੋਲ ਨਾ ਪਹੁੰਚੇ ਸੋ ਅਸੀਂ ਪੂਰਾ ਯਕੀਨ ਬਣਾ ਰਹੇ ਹਾਂ ਔਰ ਮੈਂ ਨਾਲ ਇਹ ਵੀ ਅਪੀਲ ਕਰਦਾ ਵੀ ਇਸ ਵੇਲੇ ਮਸਲਾ ਖਾਣ ਪੀਣ ਦਾ ਨਹੀਂ ਹੈਗਾ ਮਸਲਾ ਬਿਮਾਰੀ ਤੋਂ ਬਚਣ ਹਾਂ ਦੇਖੋ ਜੀ ਬਲੈਕ ਮਾਰਕੀਟਿੰਗ ਦੇ ਕੇਸ ਆ ਰਹੇ ਸੀਗੇ ਕਿਉਂਕਿ ਜਦੋਂ ਫੂਡ ਸਪਲਾਈ ਚੇਨ ਡਿਸਟਰਬ ਹੋ ਜਾਂਦੀ ਹੈ ਹੁਣ ਅਸੀਂ ਉਹਨੂੰ ਕੋਸ਼ਿਸ਼ ਕੀਤਾ ਸਾਡੀ ਵੀਡੀਓ ਕਾਨਫਰੰਸ ਹੋ ਗਈ ਹੈ ਅਤੇ ਅੱਜ ਸ਼ਾਮ ਤੱਕ ਟਰੱਕਾਂ ਦੀ ਜਿਹੜੀ ਮੂਵਮੈਂਟ ਹੈ ਖਾਣ ਪੀਣ ਦੇ ਸਮਾਨ ਦੀ ਉਹ ਬਿਲਕੁਲ ਨੋਰਮਲ ਹੋ ਜਾਂਦੀ ਹੈ ਅਸੀਂ ਕੁਛ ਕੋਸ਼ਿਸ਼ ਕੀਤੀ ਸੀ ਪਹਿਲਾਂ ਵੀ ਇਹਦੇ ਨਾਲ ਨਾਲ ਅਸੀਂ ਹੋਰ ਕੰਮ ਕਰ ਰਹੇ ਹਾਂ ਅਸੀਂ ਫੂਡ ਸਪਲਾਈ ਡਿਪਾਰਟਮੈਂਟ ਦੁਆਰਾ ਲੋਕਾਂ ਤੱਕ ਘਰ ਘਰ ਵੀ ਰਾਸ਼ਨ ਪਹੁੰਚਾ ਰਹੇ ਹਾਂ ਸਾਡੇ ਅੱਜ ਸਵੇਰੇ ਸਵੇਰੇ 3 ਮੀਟ੍ਰਿਕ ਟਨ ਜਿਹੜਾ ਮਤਲਬ ਗੈਸ ਜਿਹੜਾ ਅਨਾਜ 10 ਮੀਟ੍ਰਿਕ ਟਨ ਸਾਡਾ ਅਨਾਜ ਗਿਆ ਹੈਗਾ ਅਸੀਂ 265 ਰੁਪਏ ਦੀ ਬੋਰੀ ਜਿਹੜੀ ਹੈ ਭੇਜੀ ਹੈ ਆਟੇ ਦੀ 10 ਕਿਲੋ ਦੀ ਥੈਲੀ ਇੱਦਾਂ ਹੀ ਅਸੀਂ ਅੱਜ ਦਵਾਈਆਂ ਭੇਜ ਰਹੇ ਹਾਂ ਇਹਦੇ ਨਾਲ ਹੀ ਅਸੀਂ ਹੋਰ ਜਿਹੜਾ ਸਮਾਨ ਹੈ ਰਾਸ਼ਨ ਦਾ ਉਹ ਵੀ ਭੇਜ ਰਹੇ ਹਾਂ ਤਾਂ ਕਿ ਜਿਹੜਾ ਬੰਦਾ ਬਲੈਕ ਮਾਰਕੀਟਿੰਗ ਕਰ ਰਿਹਾ ਹੈ ਉਹਦੇ ਉੱਪਰ ਇੱਕ ਮਾਰਕੀਟ ਪ੍ਰੈਸ਼ਰ ਪਵੇ ਅਤੇ ਰੇਟ ਗਿਰੇ ਇਹਦੇ ਨਾਲ ਮੈਂ ਕੱਲ੍ਹ ਇੱਕ ਆਦੇਸ਼ ਜਾਰੀ ਕੀਤੇ ਸੀਗੇ ਕਿ ਜਿਹੜਾ ਉਹ ਬੰਦਾ ਕੋਈ ਬਲੈਕ ਮਾਰਕੀਟਿੰਗ ਕਰ ਰਿਹਾ ਉਹਦੇ ਉਹਨੂੰ ਫਾਈਨ ਕੀਤਾ ਜਾਵੇ ਉਹਦੇ ਜੁਰਮਾਨੇ ਕੀਤੇ ਜਾਣ ਪਹਿਲੇ ਪੜਾਅ 'ਚ ਫਾਈਨ ਕਰਾਂਗੇ ਜੁਰਮਾਨੇ ਕਰਾਂਗੇ ਫਿਰ ਵੀ ਨਹੀਂ ਹਟੇਗਾ ਤਾਂ ਹੋਰ ਵੀ ਮੇਰੇ ਕੋਲ ਐਮਰਜੈਂਸੀ ਪਾਵਰਾਂ ਹੈਗੀਆਂ ਨੇ ਜਦੋਂ ਇੱਦਾਂ ਦੀ ਸਿਚੁਏਸ਼ਨ ਹੋ ਜਾਂਦੀ ਹੈ ਅਤੇ ਮੈਂ ਉਹ ਵਾਰਨਿੰਗ ਦੇ ਰਿਹਾ ਉਹਨਾਂ ਬੰਦਿਆਂ ਨੂੰ ਕਿ ਮੈਂ ਐਸੀ ਕੋਈ ਜਿਹੜੀ ਮੇਰੇ ਕੋਲ ਪਾਵਰ ਹੈਗੀ ਹੈ ਮੈਂ ਵਰਤੋਂ ਤੋਂ ਗੁਰੇਜ਼ ਨਹੀਂ ਕਰਾਂਗਾ ਔਰ ਉਹ ਪਾਵਰ ਬਹੁਤ ਹਾਰਸ਼ ਨੇ ਬਹੁਤ ਸਖਤ ਕਾਰਵਾਈ ਹੋਏਗੀ ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਜਿਹੜੇ ਭਰਾ ਸਾਡੇ ਗਲਤ ਕੰਮ ਕਰ ਰਹੇ ਨੇ ਕਿ ਇੱਕ ਸਮਾਜ ਦੀ ਸਮੱਸਿਆ ਖੜੀ ਹੋਈ ਵੀ ਹੈ ਉਹਦਾ ਨਜਾਇਜ਼ ਫਾਇਦਾ ਨਾ ਉਠਾਉਣ ਲੋਕਾਂ ਦੀ ਸੇਵਾ ਕਰਨ ਇਸ ਦੁੱਖ ਦੀ ਘੜੀ ਵਿੱਚ ਇਹਨਾਂ ਨਾਲ ਆਏ ਆ ਅਤੇ ਲੋਕਾਂ ਦੀ ਉਹਨਾਂ ਲੋਕਾਂ ਦੀ ਮਦਦ ਕਰ ਰਹੇ ਆ ਇਹ ਸਾਨੂੰ ਸਰ ਸਕੱਤਰ ਸਿੰਘ ਬਲ SDM ਗੁਰਦਾਸਪੁਰ ਸਰ ਇਸ ਲਈ ਲੋਕਾਂ ਦੇ ਉੱਪਰ ਦੁੱਖ ਦੀ ਘੜੀ ਬਣੀ ਹੋਈ ਹੈ ਤੁਸੀਂ ਜਿਹੜੇ ਆ ਪਿੰਡਾਂ ਪਿੰਡਾਂ ਵਿੱਚ ਹਰ ਲੋਕਾਂ ਵਾਸਤੇ ਸੰਭਵ ਕਰ ਰਹੇ ਹੋ ਕੀ ਕਹਿਣਾ ਕਿ ਜੋ ਲੋਕ ਘਰਾਂ ਵਿੱਚ ਮਜਬੂਰ ਬੈਠੇ ਨੇ ਰਾਸ਼ਨ ਦੇ ਬਾਰੇ ਲੈ ਕੇ ਹੁਣ ਤੱਕ ਕਿੰਨੀ ਮਦਦ ਕਰ ਚੁੱਕੇ ਹੋ ਅੱਗੇ ਗਾਂ ਕੀ ਪਲੈਨਿੰਗ ਆ ਮੇਰੀ ਸਾਰੀ ਹੀ ਜ਼ਿਲ੍ਹਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਪੰਜਾਬ ਸਰਕਾਰ ਜਿਹੜੀ ਉਹ ਹਰੇਕ ਵਾਸੀ ਨੂੰ ਲੋੜੀਂਦਾ ਰਾਸ਼ਨ ਅਤੇ ਲੋੜੀਂਦੀਆਂ ਸਹੂਲਤਾਂ ਦੇਣ ਪ੍ਰਤੀ ਵਚਨਬੱਧ ਆ ਜ਼ਿਲ੍ਹਾ ਪ੍ਰਸ਼ਾਸਨ ਔਰ ਸਾਰੇ ਜ਼ਿਲ੍ਹੇ ਦੇ ਪਤਵੰਤੇ ਜਿਹੜੇ ਨੇ ਆਪਣੇ ਆਪਣੇ ਪੱਧਰ 'ਤੇ ਔਰ ਜ਼ਿਲ੍ਹਾ ਪ੍ਰਸ਼ਾਸਨ ਦੇ ਸਹਿਯੋਗ ਨਾਲ ਇਹ ਲੋਕਾਂ ਦੀ ਜਿਹੜੀ ਹੈਗੀ ਆ ਲੋੜਾਂ ਨੂੰ ਧਿਆਨ 'ਚ ਰੱਖਦੇ ਉਹ ਲੋੜਾਂ ਪੂਰੀਆਂ ਕਰ ਰਹੇ ਨੇ ਇਸ ਦੇ ਲਈ ਅਸੀਂ ਜ਼ਿਲ੍ਹਾ ਪੱਧਰ ਲੈਵਲ 'ਤੇ ਅਤੇ ਸਬ ਡਿਵੀਜ਼ਨ ਪੱਧਰ 'ਤੇ ਕੰਟਰੋਲ ਰੂਮ ਬਣਾਏ ਨੇ ਜਿੱਥੇ ਸਾਡੇ ਕੋਲ ਡਿਮਾਂਡਸ ਆ ਰਹੀਆਂ ਨੇ ਜਿਹੜੀਆਂ ਕਿ NGO ਵੱਲੋਂ ਵੀ ਆ ਰਹੀਆਂ ਨੇ ਅਤੇ ਅਸੀਂ ਆਪਣੇ ਸਰਕਾਰੀ ਸਿਸਟਮ ਰਾਹੀਂ PLO ਅਤੇ ਸੈਕਟਰ ਮਜਿਸਟਰੇਟ ਰਾਹੀਂ ਵੀ ਇਹ ਡਿਮਾਂਡ ਮੰਗਵਾ ਰਹੇ ਔਰ ਉਹਨਾਂ ਦੀ ਅਸੈਸਮੈਂਟ ਕਰਵਾ ਕੇ ਅਤੇ ਵੈਰੀਫਿਕੇਸ਼ਨ ਕਰਵਾ ਕੇ ਅਸੀਂ ਉਹਨਾਂ ਨੂੰ ਲੋੜੀਂਦਾ ਸੁੱਕਾ ਅਨਾਜ ਉਹ ਭੇਜ ਰਹੇ ਹਾਂ ਇਹਦੇ ਨਾਲ ਨਾਲ ਹੀ ਅਸੀਂ ਜਿਹੜੀਆਂ ਦਵਾਈਆਂ ਨੇ ਜਿਹਦੇ ਬਾਰੇ ਪਿੱਛੇ ਪੁੱਛਣਾ ਸਮੱਸਿਆ ਆ ਰਹੀ ਸੀ ਕਿ ਦਵਾਈਆਂ ਨਹੀਂ ਪਹੁੰਚ ਰਹੀਆਂ ਤਾਂ ਅੱਜ ਸਾਰੇ ਜ਼ਿਲ੍ਹੇ ਦੇ ਵਿੱਚ 4 ਗੱਡੀਆਂ ਅਸੀਂ ਜਿਹੜੀਆਂ ਜ਼ਰੂਰੀ ਦਵਾਈਆਂ ਨੇ ਉਹ ਮੋਬਾਈਲ ਵੈਨਸ ਭੇਜੀਆਂ ਨੇ ਤਾਂ ਕਿ ਉਹ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਮੁਹੱਲਿਆਂ ਵਿੱਚ ਜਾ ਕੇ ਜਿਹੜੇ ਕੰਟਰੋਲ ਕੀਮਤਾਂ ਨੇ ਉਸ ਤੋਂ ਵੀ ਘੱਟ ਕੀਮਤ 'ਤੇ ਦਵਾਈਆਂ ਉਹਨਾਂ ਦੇ ਘਰਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਨਗੀਆਂ ਔਰ ਇਸ ਦੇ ਨਾਲ ਨਾਲ ਹੀ ਅਸੀਂ ਜਿਹੜਾ ਹੈਗਾ ਹੋਮ ਡਿਲੀਵਰੀ ਦਾ ਜਿਹੜਾ ਕਨਸੈਪਟ ਹੈਗਾ ਉਸਨੂੰ ਚਲਾਇਆ ਹੋਇਆ ਉਹਦੇ ਲਈ ਅਸੀਂ ਜਿਹੜੇ ਵੱਡੇ ਸਟੋਰ ਨੇ ਉਹਨਾਂ ਨੂੰ ਕੱਲ੍ਹ ਦਾ ਇਨਵੋਲਵ ਕਰ ਲਿਆ ਜਿਹਦੇ ਵਿੱਚੋਂ ਈਜੀ ਡੇ ਸਟੋਰ ਨੇ ਜਾਂ ਵੀ ਮਾਰਟ ਆ ਉਹਦੇ ਨਾਲ ਨਾਲ ਜਿਹੜੇ ਬਾਕੀ ਸ਼ਹਿਰ ਦਾ ਸਟੋਰ ਆ ਉਹਨਾਂ ਨੂੰ ਵੀ ਅਸੀਂ ਹੋਮ ਡਿਲੀਵਰੀ 'ਤੇ ਲਗਾਇਆ ਹੋਇਆ ਸਰ ਕੁਛ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਜਿਨ੍ਹਾਂ ਕੋਲ ਆਧਾਰ ਕਾਰਡ ਨਾ ਹੋਣ ਕਾਰਨ ਉਹਨਾਂ ਨੂੰ ਦਾਖਲ ਨਹੀਂ ਮਿਲ ਰਿਹਾ ਅਤੇ ਉਹਨਾਂ ਬਾਰੇ ਤੁਹਾਡਾ ਕੀ ਕਹਿਣਾ ਹੈ ਉਸਦੇ ਲਈ ਅਸੀਂ ਆਪਣਾ ਜ਼ਿਲ੍ਹੇ ਦਾ ਵਟਸਐਪ ਨੰਬਰ ਪਹਿਲਾਂ 1 ਸੀਗਾ ਕੱਲ੍ਹ ਅਸੀਂ 2
ਦੋ ਹੋਰ ਜਿਹੜੇ ਨੇ ਉਹ ਜਾਰੀ ਕਰ ਦਿੱਤੇ ਨੇ ਉਹਦੇ ਵਿੱਚ ਜਿਵੇਂ ਸਾਨੂੰ ਕੋਈ ਡਿਮਾਂਡ ਆਉਂਦੀ ਆ ਤਾਂ ਅਸੀਂ ਜੇਕਰ ਉਹ ਇਕੱਲਾ ਵਿਅਕਤੀ ਵੀ ਆ ਤਾਂ ਉਸਨੂੰ ਉਹਦਾ ਰਾਸ਼ਨ ਉਹਦੇ ਰਹਿਣ ਵਾਲੇ ਸਥਾਨ ਦੇ ਜਿੱਥੇ ਵੀ ਉਹ ਵੱਸਦਾ ਹੈਗਾ ਉੱਥੇ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਸਾਡੀ ਇਹਦੇ ਲਈ ਭਰਪੂਰ ਕੋਸ਼ਿਸ਼ ਆ ਕਿ ਜਿਹੜਾ ਵੀ ਕੋਈ ਜੈਨੂਅਨ ਵਿਅਕਤੀ ਹੈਗਾ ਉਸ ਜੇਕਰ ਉਹਦੀ ਡਿਮਾਂਡ ਕੋਈ ਬਣਦੀ ਆ ਤਾਂ ਅਸੀਂ ਉਹਨੂੰ ਨਾਂ ਦੇ ਨਾਲ ਹੀ ਪੂਰਾ ਕਰੀਏ ਮੋਬਾਈਲ 'ਤੇ ਉਹਦੇ ਨਾਲ ਕੰਟੈਕਟ ਕੀਤਾ ਜਾਂਦਾ ਜੇਕਰ ਉਸ ਕੋਲੋਂ ਕਿਹਾ ਜਾਂਦਾ ਕਿ ਮੇਰੇ ਕੋਲ ਇੱਕ ਦੋ ਦਿਨ ਦਾ ਰਾਸ਼ਨ ਹੈਗਾ ਤਾਂ ਉਹਨੂੰ ਉਸ ਤਰੀਕੇ ਨਾਲ ਰੱਖ ਲਿਆ ਜਾਂਦਾ ਜੇਕਰ ਕੋਈ ਐਮਰਜੈਂਸੀ ਵਾਲੀ ਗੱਲ ਹੈਗੀ ਆ ਤਾਂ ਉਸਨੂੰ ਤੁਰੰਤ ਪਹੁੰਚਾਉਣ ਦੀ ਜਿਹੜੀ ਹੈਗੀ ਆ ਆਪਣੇ ਵਲੰਟੀਅਰ ਦੇ ਰਾਹੀਂ ਔਰ ਆਪਣੇ ਸਰਕਾਰ ਦੇ ਸਿਸਟਮ ਰਾਹੀਂ ਕੋਸ਼ਿਸ਼ ਇਹ ਸਾਡਾ ਜ਼ਿਲ੍ਹਾ ਪ੍ਰਸ਼ਾਸਨ ਤੋਂ ਸਕੱਤਰ ਸਿੰਘ ਗੋਲ ਐਸ ਡੀ ਐਮ ਗੁਰਦਾਸਪੁਰ ਜਿਨ੍ਹਾਂ ਨੇ ਦੱਸਿਆ ਕਿ ਹਰ ਲੋਕਾਂ ਤੱਕ ਸੰਭਵ ਸਹਾਇਤਾ ਜਿਹੜੀ ਆ ਉਹ ਪਹੁੰਚਾਈ ਜਾ ਰਹੀ ਆ ਚਾਹੇ ਉਹ ਪ੍ਰਵਾਸੀ ਮਜ਼ਦੂਰ ਆ ਚਾਹੇ ਕੁਛ ਉਸ ਲਈ ਹੈਲਪਲਾਈਨਾਂ ਜਿਹੜੀਆਂ ਆ ਜਾਰੀ ਕਰ ਦਿੱਤੀਆਂ ਗਈਆਂ ਹਨ ਤਾਂ ਕਿ ਕੋਈ ਵੀ ਵਿਅਕਤੀ ਜਿਹੜਾ ਆ ਇਸ ਵੇਲੇ ਮਜਬੂਰ ਵੱਸ ਘਰਾਂ ਵਿੱਚ ਭੁੱਖਾ ਨਾ ਰਹਿ ਸਕੇ ਕੈਮਰਾਮੈਨ ਕਰਨ ਸ਼ਰਮਾ ਦੇ ਨਾਲ ਪੱਤਰਕਾਰ ਦੀਪਕ ਸੈਣ ਦੀ